जिन्हें सारिया की बुद्धि तहस नहस करती वड्डा मूर्ख सी। पंडित तारा सिंह नौत बहुत वड्डा मूर्ख सी। साडे गुरमते दृष्टिकोण का मूर्ख सी। चतर सी वो, चतर आई ना चतर पुज आई है, मिलिया कुछ नहीं ओनू, चतराई कीती उन्हें, कीती मूर्खता, गुआ लिया ना जीवन उन्हें भी अपना, बहुत लोगों का होर गुआता। पछाणिया किसने भी जेडे ना पछाण वाले ने मूर्खता है, मूर्ख अंध कोल ने, जेडे अखा मीच के बगैर लग गए, जिन्हों के तैक अंदर पैदा ही नहीं होया भी कहानी कितों घड़ी उन्हें। गल देवलोक की कर रहे, तू कह देवलोक गया, आदमी जा ही नहीं सकता, देवलोक कद गया, उन्हें ब्रह्मा नूं कद मिलिया। ऐसे झूठ घड़ते रहे ने संत आ रहे, यह झूठ के आधार से साढ़े अर्थ ने, उस बंदे ने अर्थ किए हुए ने गुरबाणी देने एडा बड़ा झूठ बोलिया, इन्हों सिखी मनी बैठे ने, इसे सिखी मनी बैठे ने, ओदे ते विश्वास करके जिन्होंने 90% ओदे ही अर्थ किए ने, 95% ओदे अर्थ नूं सच मन के करे ने, वह पत्थर थे उन्होंने देने वाले रतन कौन हो सवाल करे। जेडे पंथ कहा जाए तो पंथ होया, कहे जे पंथ रतन देने वाले हो, ज्यादा गिजूगा। जेडे सिंह साहब दिया उपाधियां देंदे ने कौन ने, मूरगंध कोल ने, वो कौन ने, कुलहान देंदे बावले लेंदे बड़े गलज, उन्हें खतरे लिखा हो। गुरबाणी कहने कुलहान देंदे बावले अजड़िया देंदे ने ना पदवी ने सरोपे, सिंह साहब की पदवी या पंथ रतन की पदवी, पैसे दे के तो लेते ने, जोशी भी देती 3 करोड़ का फ्रॉड हो गए पंथ रतन, तो फ्रॉडी हो पंथ रतन ने थोड़े सारे वे फ्रॉडिया का पंथ है, फिर यह जिडा वा फ्रॉडी ओडा वा पंथ रतन, साबित कर लो भी गल गलत है, जो स्पोक्समैन ने लिखी उसे दावा कर लो, जो फ्रॉडी है पंथ रतन कि उपली उठूगी इस गलते, क्योंकि वह भी अखबार च आ गई गल, वह भी हाईलाइट है, तुहाडे वाला पंथ रतन भी हाईलाइट है, तू तो गुरु घर मुंडा की करता, गुरु घर के उंगले उठ खड़ी है इस गल की, तो कोई पूछण वाला ही नहीं है। दुनिया भर का फ्रॉड जरा है, इन्होंने मतलब पंथ वे फ्रॉडियों के हथ च है, जो वे फ्रॉडी ने उन्होंने इज्जत है, पंथ में उन्होंने इज्जत है, जो वे फ्रॉडी ने वह पंथ रतन ने, या उन्होंने सिंह साहब की पदवी है जो ज्यादा पैसे दे दे, जिम्मे जोगी ने देते थे, गल पैसे ते आके खड़ी होगी, खरीद खरीदी जा सकती है, हम इन्हों डिग्रियां खरीदिया जा सकती है, पैसे नाल बिकता सब कुछ, इतने गोल घर गोलधारी खरीदे जा सकते ने, उन्होंने माया का प्रभाव है, मायाधारी नाम का प्रभाव नहीं है, नाम वाली गल ही है, खत्म होगी गल, या दसो मैं क्या इनू क्लैरिफाई कर देना भी असं ए किया गल गलत कह रहे हो, अजीत इल्जाम लाता उधर से सानू तो लगता भी यह गल गलत है, वो सानू सैटिस्फाई करा देना, असं अपने लफ वापस ले लेने, जो सैटिस्फाई नहीं कराते तो सारे फ्रॉडी ने, जिन्होंने पंथ रतन का खिताब दिता हो सारे फ्रॉडी ने, फ्रॉडियों के हाथ के बच्चे सब कुछ है, हम गुरमान के हाथ चैरी कहत कबीर सुनो रे संतो भै सागर के ताई, कहत कबीर सुनो रे संतो भै सागर के ताई, संत सारे नाल लेना दे जिन्हां नूं उपदेश है, संत
ਸੰਤਾਂ ਗੁਰਬਾਣੀ ਦਾ ਉਪਦੇਸ਼ ਨਹੀਂ ਕਰ ਸਕਦੇ, ਸਿੱਖ ਕਰ ਸਕਦੇ ਨੇ। ਸਿੱਖਾਂ ਨੂੰ ਰਾਈਟ ਹੈ ਉਪਦੇਸ਼ ਕਰਨ ਦਾ, ਹੋਰ ਕਿਸੇ ਨੂੰ ਰਾਈਟ ਨਹੀਂ। ਗੁਰੂ ਨੇ ਸਿੱਖ ਬਣਾਏ ਨੇ, ਸੰਤ ਨਹੀਂ ਬਣਾਏ, ਸੰਤਾਂ ਨੂੰ ਸਿੱਖ ਬਣਾਇਆ। ਜੇ ਤਾਂ ਸੰਤ ਬਣ ਗਏ ਸਿੱਖ, ਫਿਰ ਤਾਂ ਇਹ ਬਦਲ, ਜੇ ਸੰਤ ਸੰਤੇ ਰਹਿ ਗਏ ਫਿਰ ਬਦਲੇ ਨਹੀਂ, ਫਿਰ ਵੇਲਣੇ ਹੋ ਗਏ, ਫਿਰ ਤਾਂ ਵੇਲਣੇ ਨੇ, ਨਾ ਸੰਤ ਰਹੇ ਨਾ ਸਿੱਖ ਰਹੇ। ਬਰੀਡ ਹੀ ਬਦਲ ਗਈ, ਫਿਰ ਤਾਂ ਬਰੀਡ ਬਦਲ ਗਈ ਇਹਨਾਂ ਦੀ, ਨਾ ਤਾਂ ਸਿੱਖ ਰਹੇ ਤੇ ਨਾ ਸੰਤ ਰਹੇ, ਇਹ ਤਾਂ ਵਿਛੋੜੇ ਬਣ ਗਏ। ਹਾਂਜੀ, ਕਹਿਤ ਕਬੀਰ ਸਹੋਰੇ ਸੰਤ ਪੈਸਾ ਕਰਕੇ ਤਾਂ ਹੀ ਆ ਪੈਸਾ ਅਗਰ ਹੈ ਸੰਸਾਰ, ਭਾਵ ਸਾਗਰ ਵੀ ਕਹਿੰਦੇ ਇਹਨੂੰ, ਪੈਸਾ ਅਗਰ ਵੀ ਕਹਿੰਦੇ, ਪੈਸਾ ਅਗਰ ਦੇ ਧਨ ਵਾਸਤੇ, ਪੈਸਾ ਅਗਰ ਦੇ ਵਿੱਚ ਇਸ ਬੰਦੇ ਸਰ ਜ਼ੁਲਮ ਹੋਤਾ ਹੈ, ਜ਼ੁਲਮ ਹੋਤਾ ਹੈ। ਕਿਉਂ ਜ਼ੁਲਮ ਕੀ ਹੁੰਦਾ? ਜਮ ਨਹੀਂ ਗੱਟੇ ਗੁਸਾਈ, ਜਮੇ ਤੇ ਸਿਰ ਤਾਂ ਹੁੰਦਾ ਹੀ ਨਹੀਂ। ਇੱਕ ਜ਼ੁਲਮ ਭੁਗਤਦਾ, ਫੜਕੇ ਲਿਜਾ ਕੇ ਦੂਜੀ ਜ਼ੁਲਮ ਚ ਪਾ ਦਿੰਦੇ ਨੇ, ਉਹ ਜੋ ਕੱਢ ਕੇ ਦੂਜੀ ਚ ਪਾ ਦਿੰਦੇ ਨੇ। ਇਹ ਭੱਠੀ ਚੋਂ ਕੱਢਿਆ ਦੂਜੀ ਚ ਪਾ ਦਿੱਤਾ, ਦੂਜੀ ਚੋਂ ਕੱਢਿਆ ਤੀਜ ਚ ਪਾ ਦਿੱਤਾ। ਇਹ ਭੱਠੀ ਚ ਪੈਂਦਾ ਰਹਿੰਦਾ ਸ਼ੁੱਧ ਹੋਣ ਵਾਸਤੇ, ਸ਼ੁੱਧ ਫਿਰ ਨਹੀਂ ਹੁੰਦਾ। ਇਹ ਭੱਠੀ ਤਾਂ ਪਾਇਆ ਜਾਂਦਾ ਸ਼ੁੱਧ ਹੋਣ ਵਾਸਤੇ, ਇਹ ਭੱਠੀ ਚ ਪਿਆ ਹੋਇਆ ਵੀ ਇਹ ਸ਼ੁੱਧ ਹੋਈ ਜਾਂਦਾ। ਇਸ ਬੰਦੇ ਸਰ ਜ਼ੁਲਮ ਹੁੰਦਾ, ਇਹ ਜੀਵਾਤਮਾ ਸਰ ਜ਼ੁਲਮ ਹੁੰਦਾ ਨਾ। ਕਹਿੰਦੇ ਜ਼ੁਲਮ ਹੁੰਦਾ ਜਮ ਨਹੀਂ ਹਟੇ ਗਏ ਗੁਸਾਈ, ਜਮ ਨਹੀਂ ਇਹਦੇ ਪਿਛੋੜਦਾ। ਉਹ ਤਾਂ ਕਹਿ ਰਿਹਾ ਨਾ ਵੀ ਜਮ ਨੂੰ ਤੂੰ ਹਟਾ, ਆਪਣੀ ਗੱਲ ਕਰ ਰਿਹਾ ਇਸ ਬੰਦੇ ਦੀ ਗੱਲ, ਇਸ ਬੰਦੇ ਨੂੰ ਕਹਿ ਕੇ ਆਪਣੀ ਗੱਲ ਕਰ ਰਿਹਾ। ਕਹਿੰਦਾ ਮੇਰੇ ਤੇ ਜਿਹੜਾ ਜ਼ੁਲਮ ਹੁੰਦਾ, ਮੇਰੇ ਮਗਰੋਂ ਵੀ ਜਮ ਨਹੀਂ ਹਟਦਾ, ਭਰਮ ਨਹੀਂ ਹਟਦਾ, ਮੇਰੇ ਮਗਰੋਂ ਤਾਂ ਹਟਾ। ਇੱਕ ਓਂਕਾਰ ਸਤਿਗੁਰ ਪ੍ਰਸਾਦ ਪਾਸਾ ਸ੍ਰੀ ਕਬੀਰ ਜੀ ਕੇ, ਜਮ ਦਾ ਅਰਥ ਭਰਮ, ਹੋਰ ਜਮ ਲਾਉਣ ਦੀ ਕੋਈ ਚੀਜ਼ ਨਹੀਂ, ਕਿਉਂਕਿ ਜੋਤ ਨੂੰ ਭਰਮ ਗ੍ਰਸਤ ਹੈ, ਭਰਮੇ ਘੇਰਦਾ, ਭਰਮੇ ਫੜਦਾ, ਹਨੇਰਾ ਹੀ ਫੜਦਾ ਹਨੇਰਾ। ਲਾਈਟ ਹਨੇਰੇ ਦਾ ਆਪਸ ਵਿੱਚ ਹੀ ਟਕਰਾਓ ਹੈ, ਹਨੇਰਾ ਡਰਦਾ ਹੈ ਨੀ, ਮੁਕਾਬਲਾ ਕਰਦਾ ਨੀ। ਲਾਈਟ ਨੂੰ ਜਿੰਨਾ ਮਰਜ਼ੀ ਜ਼ੋਰ ਨਾਲ ਭਜਾ ਲਓ, ਉਨੇ ਜ਼ੋਰ ਦਾ ਹਨੇਰਾ ਭਜਦਾ ਡਰ ਹੁੰਦਾ ਨੀ, ਹੱਥ ਆਉਂਦਾ ਨੀ ਹੈ ਲਾਈਟ ਦੇ ਹਨੇਰਾ। ਅੱਜ ਆ ਲਾਈਟ ਖੜ ਜਾਂਦੀ, ਉੱਥੇ ਖੜ ਵੀ ਜਾਂਦਾ, ਇੰਨਾ ਡਰਦਾ ਵੀ ਨੀ ਹੈ ਵੀ ਭਾਜੂ ਵੀ ਇਹ ਭਜੇ ਚਲਾ ਜਾਵੇ ਲਾਈਟ ਖੜ ਜਾਵੇ, ਇੰਨਾ ਕਮਜ਼ੋਰ ਵੀ ਨਹੀਂ ਹੈ, ਹੱਥ ਨਹੀਂ ਆਉਂਦਾ, ਉਨਾ ਹੀ ਭਜਦਾ ਹੈ ਜਿੰਨੀ ਲਾਈਟ ਭਜਦੀ ਹੈ। ਜੇ ਲਾਈਟ ਹੌਲੀ ਹੋ ਜਾਵੇ ਹਨੇਰਾ ਭਜਣਾ ਹੌਲੀ ਹੋ ਜਾਂਦਾ, ਇਹ ਨਹੀਂ ਹੈ। ਉਹ ਕੋਸ਼ਿਸ਼ ਕਰਦਾ ਵੀ ਮੈਂ ਦੱਸ ਕਰ ਮੇਰੇ ਨਾਲ ਮੂਹਰੇ ਨਿਕਲ ਜਾਣ, ਉਹਨੂੰ ਪਤਾ ਮੈਨੂੰ ਫੜੇ ਨਹੀਂ ਲੱਗਦੀ ਲਾਈਟ, ਹਨੇਰਾ ਨਹੀਂ ਦੱਸਦਾ ਨਹੀਂ ਹੈ। ਚੱਲ ਗਾਇਬ ਹੋਇਆ ਹਨੇਰਾ ਉੱਥੇ ਖੜਾ, ਫਿਰ ਚਾਲਾਂ ਵਿੱਚ ਹਨੇਰਾ ਦੀਂਦਾ ਹੀ ਨਹੀਂ, ਐਜਾ ਗਾਇਬ ਹੋ ਜਾਂਦਾ ਦੀਂਦਾ ਹੀ ਨਹੀਂ। ਜਿਵੇਂ ਹਨੇਰਾ ਚਾਲਾਂ ਚ ਗਾਇਬ ਹੋ ਜਾਂਦਾ, ਐ ਮਨ ਗਾਇਬ ਹੋ ਜਾਂਦਾ ਆਪਣੇ ਮੂਲ ਚ, ਤੇਰੇ ਦਾ ਮੂਲ ਚਾਨਣੇ ਆ ਸੱਚ, ਸਭ ਕੁਛ ਇਹ ਚੋਂ ਪੈਦਾ ਹੋਇਆ ਹੋਇਆ ਨਾ, ਪੈਦਾ ਕਿਹ ਚੋਂ ਹੋਇਆ, ਸਭ ਕੁਛ ਰੋਸ਼ਨੀ ਚੋਂ ਪੈਦਾ ਹੋਇਆ, ਹਨੇਰਾ ਵੀ ਰੋਸ਼ਨੀ ਚੋਂ ਪੈਦਾ ਹੋਇਆ। ਅੱਛਾ, ਹਨੇਰਾ ਕੁਛ ਵੀ ਨਹੀਂ, ਰੋਸ਼ਨੀ ਦੀ ਗੈਰ ਹਾਜ਼ਰੀ ਦਾ ਨਾਂ ਹਨੇਰਾ, ਹਨੇਰਾ ਆਪਣੇ ਆਪ ਚ ਕੁਛ ਨਹੀਂ ਹੈ, ਰੋਸ਼ਨੀ ਦੀ ਗੈਰ ਹਾਜ਼ਰੀ ਦਾ ਨਾਂ ਹਨੇਰਾ। ਇਵੇਂ ਮਨ ਆਪਣੇ ਆਪ ਚ ਕੁਛ ਨਹੀਂ, ਲਾਲ ਹੈ ਨਾ ਉਹ ਜਿਹੜੀ ਲਾਈਟ ਨਿਕਲੀ ਉਹਦਾ ਨਾਂ ਮਨ, ਜੋ ਸੂਰਜ ਦੀ ਧੁੱਪ ਹੈ ਉਹਦਾ ਨਾਂ ਮਨ, ਮਨ ਚਾਨਣ ਜਿਹੜਾ, ਉਹ ਜੋ ਚਾਨਣ ਪੈਦਾ ਹੁੰਦਾ ਲਾਲ ਚੋ, ਉਹਦਾ ਨਾਂ ਮਨ ਹੈ। ਆਪਣੇ ਆਪ ਚ ਕੁਛ ਨੀ ਹੈਗਾ, ਮਨ ਹੀ ਆਪਣੇ ਆਪ ਚ ਕੁਛ, ਕਹਿਣ ਸੁਣ ਕੋਈ ਦੂਜਾ। ਧੁੱਪ ਸੂਰਜ ਚੋਂ ਪੈਦਾ ਹੋਈ ਉਹ ਚੀਜ਼ ਦਾ ਦੂਰ, ਧੁੱਪ ਆਪਣੇ ਆਪ ਚ ਕੀ ਹੈ? ਕੁਛ ਵੀ ਨਹੀਂ। ਇੱਕ ਓਂਕਾਰ ਸਤਿਗੁਰ ਪ੍ਰਸਾਦ ਪਾਸਾ ਸ੍ਰੀ ਕਬੀਰ ਜੀ ਕੇ, ਚੌਂਕ ਦੇ ਇੱਕ ਟੁਕੇ, ਸਨਕ ਸੁਨੰਦ ਅੰਤ ਨਹੀਂ ਪਾਇਆ, ਵੇਦ ਪੜ੍ਹੇ ਪਰ ਬਰਮੇ ਜਨਮ ਗਵਾਇਆ। ਸਨਕ
ਸਨੰਦ ਸਨੰਦ ਨੂੰ ਐਸੇ ਲੱਭਦਾ ਸਨੰਦ ਲਿਖਿਆ ਹੋਇਆ ਸਨੰਦ ਵੀ ਲਿਖ ਦਿੱਤਾ ਤਾਂ ਕਰਕੇ ਕੁਛ ਮਾਤਰਾ ਵਧੀ ਹੋਊ ਕਵਿਤਾ ਦੇ ਹਿਸਾਬ ਨਾਲ ਚਾਰ ਬ੍ਰਹਮਾ ਦੇ ਚੇਲੇ ਨੇ ਸਦਕ ਸਨੰਦਨ ਸੰਤ ਕਵਾਰ ਸਨਾਤਨ ਇਹ ਚਾਰ ਨੇ ਸਦਕ ਅਲੱਗ ਹੈ ਸਨੰਦ ਅਲੱਗ ਹੈ ਸੰਤ ਕਵਾਰ ਇੱਕ ਸੰਤ ਕਵਾਰ ਇੱਕ ਸਨਾਤਨ ਚਾਰ ਨੇ ਚਾਰਾਂ ਦੇ ਚਾਰ ਮੱਤਾਂ ਅੱਡ ਅੱਡ ਨੇ ਦੇਖੋ ਚੇਲੇ ਇੱਕ ਦੇ ਨੇ ਮੱਤਾਂ ਚਾਰ ਨੇ ਇੱਕ ਸੰਤ ਦੇ ਚੇਲੇ ਬਣੇ ਚਾਰ ਡੇਰੇ ਬਣਾਉਣਗੇ ਚਾਰ ਮਰਿਆਦਾ ਬਣਾ ਲੈਂਦੇ ਨੇ ਨਾਲ ਜਾ ਕੇ ਇਸ ਤੋਂ ਇਹ ਪਤਾ ਲੱਗਦਾ ਕਿ ਮਨਮੱਤਾਂ ਨੇ ਸਾਰੀਆਂ ਸੰਤ ਮਨਮੱਤੀਆਂ ਸੀ ਉਹ ਜੇ ਆਉਂਦੀ ਗੁਰਮਤ ਭਗਤਾਂ ਦੀ ਇੱਕੋ ਮੱਤ ਹੈ ਸਾਰਿਆਂ ਦੀ ਇਹ ਇੱਕ ਗੁਰੂ ਦੇ ਵੀ ਚੇਲੇ ਦੀ ਅਸਲ ਤਾਂ ਇੱਕੋ ਗੁਰੂ ਦੇ ਚੇਲੇ ਇਹ ਨੇ ਅਸਲ ਚ ਉਹ ਗੁਰੂ ਡੁਪਲੀਕੇਟ ਨੇ ਮਨਮੁੱਖਾਂ ਦੇ ਚੇਲੇ ਨੇ ਉਹ ਮਨਮੁੱਖ ਨੇ ਆਪਣੇ ਆਪ ਨੂੰ ਗੁਰੂ ਕਹੋਦੇ ਨੇ ਜਿਹੜੇ ਮਨਮੁੱਖ ਗੁਰੂ ਬਣ ਜਾਂਦੇ ਨੇ ਨਾ ਸੰਤ ਉਹਨਾਂ ਦੇ ਜਿਹੜੇ ਚੇਲੇ ਹੁੰਦੇ ਨੇ ਉਹਨਾਂ ਦੀ ਆਪਸ ਵਿੱਚ ਹੀ ਮੱਤ ਨਹੀਂ ਮਿਲਦੀ ਹੁੰਦੀ ਇਹ ਚਾਰ ਹੋਣਗੇ ਦਸ ਹੋਣਗੇ ਨਾ ਉਹ ਦਸਾਂ ਦੀ ਜੇ ਦਸ ਡੇਰੇ ਬਣਾ ਲੈਣਗੇ ਮਰਿਆਦਾ ਵੱਖਰੀ ਵੱਖਰੀ ਰਹੂ ਆਪਣੀ ਆਪਣੀ ਹੋਜੂ ਬੁੱਧ ਇੱਕੋ ਜੀ ਨੀ ਨਾ ਕਿਉਂਕਿ ਵਿਵੇਕ ਬੁੱਧੀ ਤਾਂ ਹੋ ਨਹੀਂ ਸਕਦੀ ਉਹਨਾਂ ਦੀ ਬੁੱਧੀ ਇੱਕ ਵਿਵੇਕ ਬੁੱਧੀ ਤੇ ਆ ਕੇ ਹੋਣੀ ਹੈ ਬੁੱਧ ਬਦਲਣੀ ਹੋਣੀ ਕਿਸੇ ਦੀ ਉਹਨਾਂ ਨੇ ਉਹਨਾਂ ਦੀ ਬੁੱਧੀ ਨਹੀਂ ਬਦਲੀ ਹੈ ਬੁੱਧੀ ਬਦਲੀ ਜਾਣੀ ਹੈ ਇੱਥੇ ਬੁੱਧੀ ਬਦਲ ਜਾਂਦੀ ਹੈ ਉੱਥੇ ਬੁੱਧ ਨਹੀਂ ਬਦਲਦੀ ਹੈ ਸਦਕ ਸਨੰਦ ਦਾ ਅੰਤ ਨਹੀਂ ਪਾਇਆ ਵੇਦ ਪੜੇ ਕਾਲਾ ਨਹੀਂ ਪਾਇਆ ਕਾਲਾ ਨਹੀਂ ਅੰਤ ਪਾਇਆ ਮਾਇਆ ਦਾ ਨਹੀਂ ਅੰਤ ਪਾਇਆ ਮਾਇਆ ਦਾ ਨਹੀਂ ਪਤਾ ਲੱਗਿਆ ਮਾਇਆ ਕੀ ਹੈ ਮਾਇਆ ਦਾ ਅੰਤ ਕੌਣ ਦਾ ਗਾਂ ਸੱਜ ਝੂਠ ਦਾ ਅੰਤ ਨਹੀਂ ਪਾਇਆ ਤਾਂ ਹੀ ਸੱਚ ਦਾ ਪਤਾ ਲੱਗੂ ਝੂਠ ਚ ਅਜੇ ਹੋਏ ਨੇ ਸਾਰੇ ਝੂਠ ਨੂੰ ਸੱਚ ਮੰਨੀ ਬੈਠੇ ਨੇ ਜੇ ਝੂਠ ਨੂੰ ਝੂਠ ਮੰਨ ਲੈਂਦੇ ਕਬੀਰ ਨੇ ਅੰਤ ਪਾਇਆ ਵੀ ਸਭ ਕੁਝ ਝੂਠ ਹੈ ਮਤ ਝੂਠੀ ਹੈ ਜਿਹੜੀ ਮੇਰੇ ਕੋਲ ਹੈ ਜਿਹੜੀ ਦਵਾਈ ਮੈਂ ਖਾ ਰਿਹਾ ਝੂਠੀ ਹੈ ਇਹਦਾ ਰਿਜ਼ਲਟ ਨਹੀਂ ਆ ਰਿਹਾ ਅੰਤ ਪਾ ਲਿਆ ਤਾਂ ਸੱਚੀ ਮਤ ਡੋਲ ਲਈ ਸੱਚੀ ਮਤ ਡੋਲ ਲਈ ਦਵਾਈ ਮਿਲ ਗਈ ਹੋਮੇ ਦਾ ਰੋਗ ਦੂਰ ਹੋ ਗਿਆ ਹੋਮੇ ਦਾ ਰੋਗ ਕਿਉਂ ਨਹੀਂ ਹਟਦਾ ਉਹਨਾਂ ਨੇ ਅਜੋ ਝੂਠੀ ਮਤ ਹੈ ਸਾਡੇ ਕੋਲ ਜਿਹੜੀ ਖੋਟੀ ਹੈ ਮਤ ਇਹਦੀ ਸਮਝ ਨਹੀਂ ਆਈ ਜਿਹੜੀ ਮਤ ਉਹਨਾਂ ਦੇ ਕੋਲ ਹੈ ਉਹਦੇ ਚ ਕੀ ਖੋਟ ਹੈ ਉਹਦੀ ਸਮਝ ਨਹੀਂ ਆਈ ਇਸ ਕਮੀ ਕੀ ਹੈ ਸਾਡੀ ਗੁਰਮਤ ਦੇ ਵਿੱਚ ਸਾਡੇ ਕੋਲ ਕਮੀ ਕੀ ਕਿੱਥੇ ਹੈ ਕਿੱਥੋਂ ਅਸੀਂ ਰਾਹ ਭੁੱਲੇ ਹੋਏ ਹਾਂ ਸਿੱਖਾਂ ਨੂੰ ਅਜੋ ਪਤਾ ਨਹੀਂ ਲੱਗਿਆ ਜਿੱਦਾਂ ਪਤਾ ਲੱਗ ਜਾਊਗਾ ਉਦੋਂ ਹੌਲੀ ਹੌਲੀ ਰਸਤਾ ਬਦਲ ਲੈਣਗੇ ਰਾਹ ਭੁੱਲਿਆ ਹੋਇਆ ਹੁਣ ਤਾਂ ਰੁੜਨਾ ਤਾਂ ਉੱਥੋਂ ਹੀ ਪੈਣਾ ਹੈ ਹੌਲੀ ਹੌਲੀ ਬੋਲਦਾ ਬੋਲਦਾ ਜਿਹਨੇ ਰਾਹ ਅਸਲੀ ਤੇ ਆਉਣਾ ਉਹ ਆਜੂਗਾ ਜਿਹਨੇ ਨਹੀਂ ਆਉਣਾ ਜਿਹਨੇ ਆਉਣਾ ਹੀ ਨਹੀਂ ਹੈ ਉਹਦਾ ਕੋਈ ਰੌਲਾ ਹੀ ਨਹੀਂ ਉਹਨੇ ਕਹੀ ਜਾਣਾ ਹਾਂ ਜੀ ਬਸ ਸਿੱਖੀ ਤਾਂ ਬਣਦੀ ਹੈ ਇਹ ਤਾਂ ਐਵੇਂ ਗੱਲਾਂ ਨੇ ਸਿੱਖੀ ਤਾਂ ਬਣਦੀ ਹੈ ਚੱਲ ਬਣੀ ਸਿੱਖ ਤਾਂ ਮਨਮੁੱਖਾਂ ਦੀ ਹੁੰਦੀ ਹੈ ਜਿਹੜਾ ਬਣਦਾ ਸਿੱਖ ਉਹ ਤਾਂ ਮਨਮੁੱਖ ਹੈ ਇਹ ਕਹਿੰਦੇ ਸਿੱਖੀ ਬਣਦੀ ਹੈ ਮਨਮੁੱਖਾਂ ਦੀ ਸਿੱਖੀ ਬਣਦੀ ਹੁੰਦੀ ਹੈ ਇਹ ਸੰਤ ਸਨੰਦਰ ਵਾਲੀ ਸਿੱਖੀ ਹੈ ਫਿਰ ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਸੀਂ ਲਫ਼ਜ਼ ਵਰਤੇ ਆ ਸਿੱਖੀ ਬਣਦੀ ਹੈ ਬਾਣੀ ਜਿੱਤਣ ਦੀ ਸਿੱਖੀ ਹੈ ਬਣਦੀ ਸਿੱਖੀ ਨਹੀਂ ਹੈ ਮਨ ਨੂੰ ਕਾਬੂ ਕਰਨ ਦੀ ਸਿੱਖੀ ਹੈ ਮਨ ਨੂੰ ਜਿੱਤਣ ਦੀ ਸਿੱਖੀ ਹੈ ਉਹ ਕਹਿੰਦਾ ਸਿੱਖੀ ਉਹ ਬਣਦੀ ਹੈ ਬਣਦੇ ਸਿੱਖ ਨੇ ਫਿਰ ਸਾਰੇ ਬਣਦੇ ਸਿੱਖ ਮਨਮੁੱਖ ਹੁੰਦੇ ਨੇ ਇੱਕ ਲਫ਼ਜ਼ ਕਰ ਲਿਆ ਸਿੱਖੀ ਬਣਦੀ ਹੈ ਇਹ ਨਹੀਂ ਪਤਾ ਵੀ ਅਸੀਂ ਕਹਿ ਕੀ ਰਹੇ ਇਹਦਾ ਅਰਥ ਕੀ ਬਣਦਾ ਬੜੇ ਚਲਾਕ ਬਣ ਗਏ ਇਹ ਕਹਿ ਕੇ ਖੜੇ ਖਿਲਾ ਲਓ ਜੀ
ਸਨ ਕਿਸ ਅਨੰਦ ਅੰਤ ਨਹੀਂ ਪਾਇਆ ਅੰਤ ਨਹੀਂ ਪਾਇਆ ਕਾਹਦਾ ਅੰਤ ਨਹੀਂ ਪਾਇਆ ਇਹ ਨੀ ਪਤਾ ਲੱਗਿਆ ਵੀ ਜਿਹੜੀ ਮੱਤ ਸਾਡੇ ਕੋਲ ਕਿੱਦਾਂ ਝੂਠ ਹੈ ਸੱਚ ਕੀ ਹੈ ਸੱਚ ਤਾਂ ਡੋਲਦੇ ਦੇਖੋ ਜੇ ਸਾਨੂੰ ਪਤਾ ਲੱਗੇ ਵੀ ਜਿਹੜਾ ਮੈਂ ਰਾਹ ਜਾ ਰਿਹਾ ਗਲਤ ਹੈ ਫਿਰ ਅਸੀਂ ਠੀਕ ਰਸਤੇ ਦਾ ਕਰਾਂਗੇ ਜਾਂ ਰਸਤੇ ਨੂੰ ਠੀਕ ਮਾਨਦੇ ਉਹਨਾਂ ਚਿਰ ਤੁਰੀ ਜਾਂਦੇ ਹਾਂ ਵੇਦ ਬਣੇ ਪਰ ਬ੍ਰਹਮੇ ਜਨਮ ਗਵਾਇਆ ਉਧਰ ਬ੍ਰਹਮੇ ਨੇ ਵੇਦ ਪੜ੍ਹੀ ਜਾਂਦੇ ਨੇ ਪੜ੍ਹੀ ਜਾਂਦੇ ਨੇ ਵਿਚਾਰਦੇ ਨੀ ਉਹਨਾਂ ਨੇ ਵੀ ਜਨਮ ਗਵਾ ਲਿਆ ਜੇ ਇਸੇ ਕਰਕੇ ਗੁਰਬਾਣੀ ਨੂੰ ਪੜ੍ਹਨਾ ਪੜ੍ਹ ਪੜ੍ਹ ਗੱਡੀ ਲੱਦੀਏ ਕਿਹਾ ਹੈ ਤਾਂ ਹੁਣ ਵੀ ਅਸੀਂ ਉਹੀ ਕੀਤਾ ਪੜ੍ਹ ਪੜ੍ਹ ਗੱਡੀਆਂ ਲੱਦੀਏ ਮਾੜੀਆਂ ਯਾਦ ਕਰਾਉਣੀਆਂ ਰੱਟੇ ਲਾਉਣੇ ਇਹ ਕੀ ਹੈ ਪੜ੍ਹ ਪੜ੍ਹ ਗੱਡੀ ਲੱਦੀਏ ਵਿਚਾਰਨ ਵਾਲੀ ਗੱਲ ਛੱਡਤੀ ਵਿਚਾਰਨ ਵਾਲੀ ਗੱਲ ਤਾਂ ਛੱਡੀ ਗਿਆ ਨਾ ਜਿਹੜੇ ਲੀਡਰ ਬਣੇ ਹੋਏ ਨੇ ਉਹ ਖੁਦ ਹੀ ਉਹਨਾਂ ਨੇ ਵਿਚਾਰੀ ਹੋਈ ਜੇ ਵਿਚਾਰਨ ਨੂੰ ਕਹਿਤੀ ਉਹ ਤਾਂ ਫਿਰ ਲੀਡਰ ਨਹੀਂ ਰਹਿਣੇ ਜੋ ਕੁਛ ਉਹ ਕਰ ਰਹੇ ਨੇ ਉਹ ਵਿਚਾਰ ਦੇ ਖਿਲਾਫ ਹੈ ਜਾਂ ਵਿਚਾਰਨਗੇ ਤਾਂ ਇਹ ਲੱਗਣਗੇ ਵੀ ਇਹ ਤਾਂ ਉਲਟੇ ਰਾਹ ਨੇ ਵੀ ਇਹ ਤਾਂ ਮੂਰਖ ਨੇ ਹੁਣ ਗੁਰਾ ਕਮਾਲ ਸਮਰ ਕੇ ਮਹਾਂਮੂਰਖ ਨੇ ਛਾਤਰ ਨੇ ਮਹਾਂਮੂਰਖ ਆਦਮੀ ਨੇ ਛਾਤਰ ਨੇ ਛਾਤਰ ਉਹਨਾਂ ਆਦਮੀ ਨੇ ਪਰਪੰਚ ਰਜਣਾ ਸੀ ਰਜ ਲਿਆ ਪੈਸੇ ਇਕੱਠੇ ਕਰਨੇ ਤੇ ਕਰ ਲੈ ਇਸ ਪਰਪੰਚ ਵਿੱਚ ਬੜਾ ਪੈਸਾ ਇਕੱਠਾ ਹੋਊਗਾ ਲੋਕਾਂ ਨੇ ਲਈ ਜਾਣੇ ਨੇ ਗਾਂ ਵੀ ਵੱਢੀ ਜਾਣੇ ਨੇ ਵਿੱਚੋਂ ਦਾਣੇ ਭੁੱਲਣ ਵਾਲੀ ਮਾਂ ਆਪਣਾ ਵੀ ਘੜਾ ਭਰ ਲੈਣਾ ਦਾਣੇ ਭੁੱਲਣ ਵਾਲੀ ਮਾਂ ਗਾਂ ਵੀ ਲਈ ਜਾਣੇ ਨੇ ਵਿੱਚੋਂ ਚੁੱਕ ਵੀ ਕੱਢੀ ਜਾਣੀ ਆਹ ਕੁਛ ਹੈ ਹੋਰ ਇਹਨਾਂ ਨੇ ਕਰਨਾ ਕੀ ਹੈ ਇਹ ਕੁਛ ਕਰਦੇ ਹੁੰਦੇ ਨੇ ਨਹੀਂ ਇਹ ਸ਼ਬਦ ਵਿਚਾਰ ਨਾ ਕਰਦੇ ਜਿਹਨਾਂ ਦਾ ਸੰਬੰਧ ਆਉਂਦਾ ਆਪਣੇ ਜੀਵਨ ਉਹ ਤਾਂ ਜਿਹੜਾ ਪੈਂਦੇ ਨੀ ਭਗਤੇ ਸਰਾ ਪਏ ਹੀ ਨੀ ਗੁਰਮੁਖ ਨੀ ਇਸ ਤਰ੍ਹਾਂ ਪੈਂਦੇ ਹੁੰਦੇ ਆਪ ਸਿੱਖ ਬਣੇ ਨੇ ਦੁਨੀਆਂ ਨੂੰ ਸਿੱਖ ਬਣਾਉਣਗੇ ਉਹਨੇ ਆਪ ਨੀ ਬਣੇ ਸਿੱਖ ਜੇ ਆਪ ਸਿੱਖ ਹੈਗੇ ਨੇ ਤਾਂ ਉਸ ਆਦਮੀ ਦੇ ਖਿਲਾਫ਼ ਐਕਸ਼ਨ ਲੈਣ ਜਿਹੜਾ ਕਹਿੰਦਾ ਕੋਈ ਸਿੱਖ ਹੈ ਹੀ ਨੀ ਉਹਨੂੰ ਚੈਲੇਂਜ ਕਰਨ ਪਹਿਲਾਂ ਜਿਹੜੀ ਕੋਰਟ ਵਿੱਚ ਉਹਨੇ ਕਿਹਾ ਨਾ ਕੋਈ ਸਿੱਖ ਹੈ ਨੀ ਜੇ ਆਪ ਸਿੱਖ ਉਹਨੂੰ ਚੈਲੇਂਜ ਕਰਨ ਪਹਿਲਾਂ ਨਹੀਂ ਤਾਂ ਆਪ ਸਿੱਖ ਹੈ ਨੀ ਇਹ ਜੇ ਆਪ ਸਿੱਖ ਨੇ ਤਾਂ ਉਹਨੂੰ ਚੈਲੇਂਜ ਕਰ ਜਦ ਕਿਹਾ ਸੀ ਵੀ ਖਾਲਸਾ ਨਹੀਂ ਰਿਹਾ ਬੋਲਦਾ ਸੁਣਾ ਉੱਥੇ ਮੋਰਚਾ ਲਾਤਾ ਲਾਹੌਰ ਨੂੰ ਜਾਂਦੇ ਗੱਡਾ ਖੋਤਾ ਘੇਰ ਕੇ ਟੈਕਸ ਲਾਤਾ ਚੁੱਗੀ ਲਾਤੀ ਬੈਰੀਅਰ ਸਰਕਾ ਕਿਉਂ ਸਾਬਤ ਕਰਨ ਦੀ ਗੱਲ ਹੈਗਾ ਉਹਨੇ ਤਾਂ ਇੰਨੀ ਗੱਲ ਸਾਬਤ ਕਰਨ ਵਾਸਤੇ ਸ਼ਹੀਦੀ ਦੇ ਸੀ ਤੁਸੀਂ ਕੀ ਕੀਤਾ ਉਹ ਤਾਂ ਉੜਦੀ ਉੜਦੀ ਗੱਲ ਸੁਣੀ ਸੀ ਨਾ ਉਹਨਾਂ ਨੇ ਤੁਹਾਨੂੰ ਤਾਂ ਹਾਈ ਕੋਰਟ ਚ ਲਿਖਤਾ ਤੁਸੀਂ ਚੁੱਪ ਕਰੇ ਕਾਹਦੇ ਬੈਠੇ ਹੋ ਚੁੱਪ ਕਰੇ ਕਿਉਂ ਬੈਠੇ ਹੋ ਜਾਂ ਤਾਂ ਮੰਨ ਲਓ ਵੀ ਸਿੱਖ ਹੈ ਨੀ ਫਿਰ ਤੁਸੀਂ ਪ੍ਰਚਾਰ ਕਾਹਦਾ ਕਰਦੇ ਹੋ ਜੇ ਸਿੱਖ ਹੈ ਨੀ ਪ੍ਰਚਾਰ ਕਾਹਦਾ ਕਰਦੇ ਹੋ ਘਰ ਭਰਨ ਦਾ ਕਰਦੇ ਹੋ ਫਰੋਡ ਕਰਨ ਦਾ ਕਰਦੇ ਹੋ ਇਹ ਸਾਰੇ ਪ੍ਰਪੰਚ ਨੇ ਪਾਓ ਭਗਤ ਭਗਵਾਨ ਹੈ ਤੇ ਮਾਇਆ ਲਿਪਤ ਨਾ ਰੰਚ ਮਾਇਆ ਦੀ ਇੱਕ ਹਵਾ ਸਮਾਨ ਵੀ ਜੇ ਲਿਪਤਤਾ ਹੋ ਗਈ ਸਿੱਖੀ ਨਹੀਂ ਰਹਿਣੀ ਪਾਓ ਭਗਤ ਭਗਵਾਨ ਹਿੱਤ ਤੇ ਭਗਵਾਨ ਹਿੱਤ ਭਗਤੀ ਘੜੀ ਦੀ ਹੈ ਭਗਵਾਨ ਨਾਲ ਪ੍ਰੇਮ ਹੁੰਦਾ ਮਾਇਆ ਲਿਪਤ ਨਾ ਰੰਚ ਮਾਇਆ ਦੀ ਇੱਕ ਪੈਸੇ ਦੀ ਵੀ ਲਿਪਤਤਾ ਜਿਹੜੀ ਹੈਗੀ ਸਿੱਖੀ ਨਹੀਂ ਰਹਿਣੀ ਉੱਥੇ ਬਿਰਲਾ ਕਹੀਏ ਨਾਨਕਾ ਜੇ ਨਾ ਰਜੇ ਪ੍ਰਪੰਚ ਇਹ ਪ੍ਰਪੰਚ ਹੈ ਸਾਰੇ ਬਿਰਲਾ ਕੋਈ ਇਹਦੇ ਤੋਂ ਬਚੂਗਾ ਬਾਕੀ ਸਭ ਪ੍ਰਪੰਚੀ ਨੇ ਇਹ ਗੱਲਾਂ ਗੁਰਬਾਣੀ ਕਿਉਂ ਲਿਖੀਆਂ ਸੀਗੀਆਂ ਬੜੇ ਬੜੇ ਡੇਰੇ ਪਹਿਲੇ ਹੀ ਬਣੇ ਹੋਏ ਨੇ ਸੰਤਾਂ ਦੇ ਕਰੋੜਾਂ ਰੁਪਈਆਂ ਦੀਆਂ ਮੂਰਤੀਆਂ ਪਹਿਲੇ ਹੀ ਬਣੀਆਂ ਹੋਈਆਂ ਨੇ ਸੋਮਨਾਥ ਦੇ ਮੰਦਰ ਚ ਕੋਹਿਨੂਰ ਹੀਰਾ ਜਲਿਆ ਹੋਇਆ ਸੀ ਜਿਹੜਾ ਵਰਲਡ ਦਾ ਸਭ ਤੋਂ ਕੀਮਤੀ ਹੀਰਾ ਉੱਥੇ ਜਲਿਆ ਹੋਇਆ ਸੀ ਉਹਦਾ ਸਭ ਕੁਛ ਪਹਿਲਾਂ ਹੈ ਜੀ ਮੁੰਦਰਾਂ ਜਾਂ ਅਰਬਾਂ ਰੁਪਈਏ ਦੇ ਚੜਾਵੇ ਚੜਦੇ ਨੇ ਜਿਹੜੇ ਮੁੰਦਰਾਂ ਦੇ ਖਿਲਾਫ਼ ਗੁਰਬਾਣੀ ਬੋਲਦੀ ਹੈ ਮੁੱਤਰ ਦੇ ਉਹਦੇ ਨਾਲ ਤੁਸੀਂ ਬਹਿ ਗਏ ਇਹ ਤਾਂ ਉਹੀ ਰਸਤਾ ਫਿਰ ਇਹਦਾ ਫਿਰ ਜਿਹੜੇ
ਰੋਗ ਨਾਲ ਬੱਕਰੀ ਮਰ ਗਈ ਕਹਿੰਦਾ ਵੀ ਰੋਗ ਪਟੋਰੇ ਨੂੰ ਜਿਹੜੀ ਗੁਰਮਤ ਜਿਹੜੀ ਆ ਹਿੰਦੂ ਮਤ ਵਾਲੀ ਬੱਕਰੀ ਮਰ ਗਈ ਨਾ ਇਹਨੇ ਬਹੁਤ ਸਾਰੇ ਪਟੋਰੇ ਪੈਦਾ ਕੀਤੇ ਨੇ ਕਿੰਨੀਆਂ ਮਤਾਂ ਨੇ ਹਿੰਦੂ ਮਤ ਹੋਈ ਹੋਈ ਆਪ ਆਪਣੀ ਬੁੱਧਾ ਜੇਤੀ ਇੰਨੀਆਂ ਮਤਾਂ ਨੇ ਰੋਗ ਪਟੋਰੇ ਨੂੰ ਇਹ ਹਿੰਦੂ ਮਤ ਜੇ ਪੈਦਾ ਹੋਇਆ ਹੋਇਆ ਪਟੋਰਾ ਇਹਨਾਂ ਦਾ ਇਹ ਗੁਰਮਤ ਵਾਲਾ ਪਟੋਰਾ ਨਹੀਂ ਹੈ ਮਾਂ ਜੋ ਬੱਕਰੀ ਉਹ ਹੈ ਮਾਂ ਤੋਂ ਆਇਆ ਹੋਇਆ ਰੋਗ ਹੈ ਮਾਂ ਵਾਲਾ ਰੋਗ ਆਇਆ ਹੋਇਆ ਇਹਨਾਂ ਨੂੰ ਇਹਨਾਂ ਦਾ ਬੇਸ ਹਿੰਦੂ ਮਤ ਹੈ ਇਹ ਜਿਹੜੇ ਲੋਕ ਨੇ ਰੌਲਾ ਪਾਉਂਦੇ ਕਿਉਂਕਿ ਅਰਥ ਜੋ ਉਹਨਾਂ ਨੇ ਕੀਤੇ ਹੋਏ ਨੇ ਇਸ ਕਰਕੇ ਰੋਗ ਹੈ ਪਟੋਰੇ ਨੂੰ ਹੀ ਲੱਗਿਆ ਹਾਂਜੀ ਖਲਕ ਸੰਬੰਧ ਅੰਤ ਨਹੀਂ ਪਾਇਆ ਵੇਦ ਪੜੇ ਪੜ ਬਲਵੇ ਜਨਮ ਅਜੋਈ ਇਹ ਜਨਮ ਗਵਾ ਰਹੇ ਨੇ ਵੇਦ ਪੜੇ ਪੜ ਪਾਠ ਕਰਨ ਨੂੰ ਕਹਿ ਰਹੇ ਨੇ ਸ਼ਬਦ ਵਿਚਾਰ ਨੂੰ ਕਹਿ ਨਹੀਂ ਰਿਹਾ ਕੋਈ ਨਾ ਆਪ ਕਰਦੇ ਨੇ ਨਾ ਕਰਨ ਦਿੰਦੇ ਨੇ ਵਿਚਾਰ ਵਾਲੇ ਪਾਸੇ ਕੋਈ ਨੀ ਗਿਆ ਖੋਜ ਵਾਲੇ ਪਾਸੇ ਕੋਈ ਨੀ ਜਾਂਦਾ ਪੜ੍ਹਨ ਵਾਲੇ ਪਾਸੇ ਜਾਂਦੇ ਨੇ ਆਹ ਸ਼ਬਦ ਲੈ ਲੈ ਜੀ ਇਹਨੂੰ ਕੋਈ ਪਾਠ ਕਰੀ ਜਾਓ ਆਹ ਕੰਮ ਠੀਕ ਹੋਜੂ ਆਹ ਹੋਜੂ ਆਹ ਹੋਜੂ ਇਹ ਸਭ ਕੀ ਹੈ ਫਰੋਡ ਹੈ ਇਹੀ ਤਾਂ ਹੋ ਰਿਹਾ ਸੀ ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ ਜਨਮ ਗਵਾ ਰਹੇ ਨੇ ਲੋਕਾਂ ਦੇ ਜੋ ਕੁਛ ਹੋ ਰਿਹਾ ਸੀ ਜਿਹਦੇ ਖਿਲਾਫ ਬਾਣੀ ਬੋਲਦੀ ਆ ਉਹੀ ਕੰਮ ਕਰਨ ਲੱਗਦੇ ਲੋਕ ਸਭ ਕੁਛ ਜਾਣਦੇ ਹੋਏ ਵੀ ਜਾਣਦੇ ਨੇ ਉਹ ਵੀ ਕੁਛ ਨਹੀਂ ਹੋਣਾ ਇਹਦੇ ਨਾਲ ਪਰ ਬਿਜਨਸ ਕਰਨ ਦਾ ਲਓ ਜੀ ਅਸੀਂ ਤਾਂ ਬਾਣੀ ਪੜ੍ਹਨਾ ਕਹਿੰਦੇ ਅਸੀਂ ਕਿਹੜਾ ਕੋਈ ਮਾੜਾ ਕੰਮ ਕਰਦੇ ਆਮ ਆਦਮੀ ਤੁਸੀਂ ਬਾਣੀ ਪੜ੍ਹਨਾ ਕਹਿੰਦੇ ਅਸੀਂ ਕਿਹੜਾ ਕੋਈ ਮਾੜਾ ਕੰਮ ਕਰਨ ਨੂੰ ਕਹਿੰਦੇ ਧਾਰਨਾ ਮਾੜੀ ਹੈ ਜੋ ਤੁਸੀਂ ਕਹਿ ਰਹੇ ਹੋ ਉਹ ਮਾੜਾ ਹੀ ਹੈ ਆਹ ਕੰਮ ਠੀਕ ਹੋਜੂ ਐਂ ਕਰੇ ਤੇ ਇਹ ਬਾਣੀ ਨਹੀਂ ਮਿਲਦੀ ਇਹ ਬਾਣੀ ਤੋਂ ਉਲਟਾ ਹੈ ਗੁਰਬਾਣੀ ਤੋਂ ਉਲਟਾ ਗੱਲ ਗੁਰਬਾਣੀ ਦੀ ਸਿੱਖਿਆ ਤੋਂ ਉਲਟਾ ਜੋ ਗੁਰਬਾਣੀ ਦੀ ਸਿੱਖਿਆ ਤੋਂ ਉਲਟ ਤੁਸੀਂ ਗੱਲ ਕਹਿ ਰਹੇ ਹੋ ਗੁਰਬਾਣੀ ਪੜ੍ਹਨ ਨੂੰ ਵੀ ਕਹਿ ਰਹੇ ਹੋ ਸਿੱਖਿਆ ਤੋਂ ਉਲਟ ਵੀ ਕਹਿ ਰਹੇ ਹੋ ਉਹ ਅਪਰਾਧ ਹੈ ਗੁਰਬਾਣੀ ਪੜ੍ਹਨ ਨੂੰ ਕਹੋ ਵੀ ਭਾਈ ਪੜ੍ਹੋ ਔਰ ਵਿਚਾਰ ਕਰੋ ਬਾਕੀ ਭਾਣੇ ਜੇ ਹੁੰਦਾ ਨਫਾ ਨੁਕਸਾਨ ਜੋ ਹੁੰਦਾ ਹੁੰਦਾ ਰਹਿਣ ਦਿਓ ਇਹਦੇ ਵੱਲ ਚੱਕੋ ਇਹ ਤਾਂ ਹੋਈ ਤਾਂ ਗੱਲ ਤੁਸੀਂ ਤਾਂ ਜੋਤਿਸ਼ ਵਾਲੇ ਇਲਾਜ ਕਰਨ ਲੱਗ ਗਏ ਕੋਈ ਕਹਿੰਦਾ ਅਕਾਲ ਦੇ ਵਿੱਚ ਉਹ ਪਾ ਲਓ ਕੋਈ ਉਹ ਪਾ ਲਓ ਉਹ ਇਲਾਜ ਕਰਦੇ ਹੋ ਤੁਸੀਂ ਤਾਂ ਉਹ ਤਾਂ ਪੰਡਤ ਵਾਲੀ ਮਤ ਹੈ ਸਾਰੀ ਹਾਂਜੀ ਹਰ ਸਾਹਿਬ ਬਲੋਗਣਾ ਬਲੋਗੋ ਮੇਰੇ ਭਾਈ ਆ ਕਰੋ ਕਹਿੰਦੇ ਸਹਿਜ ਬਲੋਗੋ ਜੈਸੇ ਤਪ ਨਾ ਜਾਈ ਹਰ ਕਾ ਬਲੋਗਣਾ ਬਲੋਗੋ ਹਰ ਹੈ ਖੰਡ ਰੇਤ ਮੇ ਬਿਖੜੀ ਹਰ ਹੈ ਘਿਓ ਦੁੱਧ ਵਿੱਚ ਇਹਨੂੰ ਰਿੜਕ ਕੇ ਕੱਢ ਲਓ ਤੱਤ ਨੂੰ ਬਾਹਰ ਸਰੀਰ ਤੇ ਸਾਨੂੰ ਲੱਭਣਾ ਹਰ ਕਾ ਬਲੋਗਣਾ ਬਲੋਗੋ ਮੇਰੇ ਭਾਈ ਸਹਿਜ ਬਲੋਗੋ ਜੈਸੇ ਤਤ ਨਾ ਜਾਈ ਸਹਿਜ ਬਲੋਗੋ ਕਾਲੀ ਨਾ ਕਰ ਲਿਓ ਕਿਤੇ ਬਲੋਗਣ ਲੱਗੇ ਅੱਧਾ ਦੁੱਧ ਬਾਹਰ ਛੱਡ ਦੋ ਟਿੱਕੇ ਟਿੱਕੇ ਬਹੁਤ ਸ਼ਾਂਤੀ ਨਾਲ ਹੌਲੀ ਹੌਲੀ ਧੀਰਜ ਨਾਲ ਬਲੋਗੋ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਬਾਣੀ ਨੂੰ ਬਹੁਤ ਧੀਰਜ ਨਾਲ ਸਹਿਜ ਬਲੋਗੋ ਜੈਸੇ ਤਤ ਨਾ ਜਾਈ ਕਿਤੇ ਨਾ ਹੋਵੇ ਤਤ ਸਾਰਾ ਗੁਆ ਲਓ ਕਾਲੀ ਦੇ ਵਿਚਾਰ ਕਰਕੇ ਤਤ ਗੁਆ ਲਿਆ ਕਾਲੀ ਦੇ ਵਿੱਚ ਪੜ ਪੜ ਕੇ ਅਰਥ ਕਰਕੇ ਤੱਤ ਬੋਲਿਆ ਕਾਲੇ ਨੇ ਜ਼ਿਆਦਾ ਕਾਲਾ ਕੰਮ ਹੁੰਦਾ ਸ਼ੈਤਾਨ ਦਾ ਕਾਲੀ ਦਾ ਕੰਮ ਕੀ ਹੈ ਸ਼ੈਤਾਨ ਦਾ ਮਨ ਸ਼ੈਤਾਨ ਦੇ ਮਨ ਦੇ ਸਿੱਖ ਨੇ ਸ਼ੈਤਾਨ ਦੇ ਸਿੱਖ ਨੇ ਸ਼ੈਤਾਨ ਨਹੀਂ ਇਹਦੇ ਅਰਥ ਕਰੂਗਾ ਕਦੇ ਵੀ ਠੀਕ ਕਰ ਸਕਦਾ ਇਹ ਭਗਵਾਨ ਦੀ ਭਗਤ ਹੈ ਸ਼ੈਤਾਨ ਦੇ ਤਾਂ ਖਿਲਾਫ ਹੈ ਸਾਰੀ ਗੱਲ ਇਹ ਸ਼ੈਤਾਨ ਤਾਂ ਇਹਦੇ ਅੰਤ ਬਦਲੂਗਾ ਗੁਰਬਾਣੀ ਸ਼ੈਤਾਨ ਦੇ ਖਿਲਾਫ ਹੈ ਸਾਰੀ ਸ਼ੈਤਾਨ ਨੂੰ ਅਰਥ ਕਰਨ ਲੱਗਦਾ ਇਹਦੇ ਉਹਨੇ ਸਾਰੇ ਬਦਲਦੇ ਜਾਂ ਸ਼ੈਤਾਨ ਨੂੰ ਕਹਿ ਤਾ ਵੀ ਇਹਦੇ ਅਰਥ ਕਰਦੇ ਉਹਨੇ ਸਾਰੇ ਬਦਲਤੇ ਉਹ ਤਾਂ ਖਿਲਾਫ ਜੋ ਸੀ ਆਪਣੇ ਮਤਲਬ ਦੇ ਅਰਥ ਕਰ ਲਏ ਆਪਣੀ ਮਤਲਬ ਦੀ ਰਹਿਤ ਦੇ ਨਾਲ ਮਰਿਆਦਾ ਬਣਾ ਲਈ ਰਹਿਤ ਦੇ ਨਾਲ ਮਰਿਆਦਾ ਜਿਹੜੀ ਹੈ ਇਹ ਤਾਂ ਗੁਰਬਾਣੀ ਛਡਾਉਂਦੀ ਹੈ ਸਾਰੀ ਉਹ ਇਹ ਤਾਂ ਸ਼ਬਦ ਵਿਚਾਰ ਛਡਾਉਂਦੀ ਹੈ ਮਰਿਆਦਾ ਕਹਿੰਦੀ ਹੈ ਪੰਜਵਾਣੀ ਨਾਲ ਪਾਠ ਕਰਨਾ ਸ਼ਬਦ ਵਿਚਾਰ ਨੂੰ ਗੱਲ ਕਹਿੰਦੀ ਹੈ ਆਹ ਹਰ ਕਾ ਬਲੋਗਣ ਵਾਲੀ ਗੱਲ ਛੱਡੀ ਕਿਉਂ ਫਿਰ ਤੁਸੀਂ ਇਹ ਛਡਾਤੀ ਮਰਿਆਦਾ ਦਾ ਮਤਲਬ ਸੀ ਕਿਸੇ ਤਰੀਕੇ ਨਾਲ ਕਹਿ ਵੀ ਦਿੱਤੀ ਗੱਲ ਛਡਾ ਵੀ ਅਸਲ ਗੱਲ ਛਡਾਤੀ
ਹਰਕਾ ਬਲੋਬਣਾ ਬਲੋਬੋ ਮੇਰੇ ਭਾਈ ਸਹਿਜ ਬਲੋਬੋ ਜੈਸੇ ਤੱਤ ਜਾਈ ਮਰਿਆਦਾ ਨੇ ਗੱਲ ਛਡਾ ਦਿੱਤੀ ਪਹੁੰਚ ਦੇਣ ਵੇਲੇ ਗੱਲ ਨੀ ਕਹਿੰਦੇ ਕਿਉਂ ਨੀ ਕਹਿੰਦੇ ਫਿਰ ਤਾਂ ਸਿੱਖ ਬਣ ਜਾਣਗੇ ਇਹ ਫਿਰ ਸਿੱਖੀ ਲੱਭ ਲੈਣਗੇ ਫਿਰ ਤਾਂ ਇਹਨਾਂ ਦੁਕਾਨਦਾਰੀ ਖਤਮ ਹੋ ਜੂਗੀ ਜਿੱਦਣ ਸਿੱਖੀ ਅਸਲੀ ਰੂਪ ਚ ਆ ਗਈ ਇਹਨਾਂ ਨੂੰ ਕਿਹਨੇ ਪੁੱਛਣ ਇਹ ਗੋਟੇ ਸਿੱਕਿਆਂ ਨੂੰ ਬਾਹਰ ਕੱਢ ਕੇ ਸੁਣ ਦੇਣਗੇ ਲੋਕ ਜਾਗ੍ਰਿਤੀ ਆ ਜੂਗੀ ਉੱਲੂ ਨੀ ਚਾਹੁੰਦਾ ਵੀ ਰੋਸ਼ਨੀ ਹੋ ਜਾਏ ਰੋਸ਼ਨੀ ਹੋਊਗੀ ਉੱਲੂ ਖੰਡ ਚ ਰੋਸ਼ਨੀ ਨੀ ਚਾਹੁੰਦੇ ਹੋ ਜਾਏ ਗੁਰਬਾਣੀ ਦੀ ਰੋਸ਼ਨੀ ਹੋਊਗੀ ਉੱਲੂ ਖੰਡ ਚ ਸਾਰੀ ਉਹਨਾਂ ਨੂੰ ਦੀਨਾ ਨੀ ਹੁੰਦਾ ਰੋਸ਼ਨੀ ਚ ਤਨ ਕਰ ਮਟਕੀ ਮਨ ਵਾਹੇ ਬਲੋਈ ਦੇਖੋ ਤਨ ਔਰ ਮਨ ਦੋ ਲਫ਼ਜ਼ ਆਏ ਨੇ ਅਸਲ ਤਨ ਵੀ ਮਨ ਨੂੰ ਕਿਹਾ ਹੋਇਆ ਨਾਨਾ ਨੂੰ ਉਪਕੜ ਹੈ ਨਹੀਂ ਤਨ ਕਰ ਮਟਕੀ ਹੋਰ ਕੀ ਹੋਰ ਕੀ ਕਿਹਾ ਉਕੜ ਹੈ ਤਾਂ ਤਨ ਇੱਕ ਹੈ ਸਾਨਾ ਇੱਕੋ ਤਨ ਜੇ ਮੁਕਤਾ ਹੁੰਦਾ ਫਿਰ ਤਨ ਬਹੁਵਚਨ ਜਾ ਜਾਂਦਾ ਉਹ ਸਾਰਿਆਂ ਦਾ ਤਨ ਹਾਥੀ ਦਾ ਵੀ ਤਨ ਉਹੀ ਹੈ ਮਾਇਆ ਵਾਲੇ ਤਨ ਜਿਹੜੇ ਨੇ ਉਹ ਸਾਰਿਆਂ ਦੇ ਇੱਕੋ ਹੀ ਨੇ ਮਾਇਆ ਤਨ ਦੀ ਹੈ ਨਿਰਾਕਾਰੀ ਤਨ ਤਨ ਕਰ ਮਟਕੀ ਮਨ ਮਾਹੇ ਬਲੋਈ ਦੇਖੋ ਮਟਕੀ ਮਾਹੇ ਬਲੋਈ ਹੈ ਨਾ ਮਨ ਮਾਹੇ ਬਲੋਈ ਇਹਦਾ ਮਤਲਬ ਮਨ ਹੀ ਤਨ ਹੈ ਦੋਨੇ ਅਰਥ ਕਰ ਸਕਦੇ ਦੋ ਕਰਤੇ ਉਹਨਾਂ ਨੇ ਕਿਵੇਂ ਇੱਥੇ ਦੋ ਅਰਥ ਕੀਤੇ ਮਟਕੀ ਦੇ ਵਿੱਚ ਬਲੋਈ ਦਾ ਮਟਕੀ ਤਨ ਮਟਕੀ ਹੈ ਜਿਹੜਾ ਮਨੇ ਮਟਕੀ ਹੈ ਇਹਦੀ ਬਜਾਏ ਕਿ ਮਨ ਕਰ ਮਟਕੀ ਮਨ ਮਾਹੇ ਬਲੋਈ ਦੀ ਬਜਾਏ ਤਨ ਕਰ ਮਟਕੀ ਮਨ ਮਾਹੇ ਬਲੋਈ ਕਰਤਾ ਮਟਕੀ ਜੇ ਬਲੋਈ ਦਾ ਮਨ ਮਾਹੇ ਬਲੋਈ ਮਟਕੀ ਮਾਹੇ ਬਲੋਈ ਇਸ ਕਰਕੇ ਤਨ ਵੀ ਬਣਿਆ ਜਿਹੜਾ ਮਨ ਹੈ ਉਹ ਵੀ ਬਣੀ ਮਟਕੀ ਮਨੇ ਮਨ ਮੰਦਰ ਹੈ ਨਾ ਦੇ ਵਿੱਚ ਲੱਭਣਾ ਰੂਹ ਨੂੰ ਹਰ ਰੂਹ ਹੋਰ ਕਿੱਥੇ ਲੱਭਣਾ ਉੱਥੇ ਹੀ ਉਹਨੂੰ ਰੜਕਣਾ ਉੱਥੇ ਹੀ ਰੋਸ਼ਨੀ ਕਰਨੀ ਹੈ ਮਨ ਵਾਹੇ ਤਨ ਵਾਲਾ ਸਰੀਰ ਜੇ ਲੈ ਲਿਆ ਸਾਰੀ ਗੱਲ ਗਲਤ ਹੋ ਜੂ ਮਟਕੀ ਜਦ ਮਟਕੀ ਹੈ ਮਟਕੀ ਵਿੱਚ ਬਣਾਉਣਾ ਨਾ ਮਨ ਵਾਹੇ ਬਲੋਈ ਉਸ ਮਟਕੀ ਮੈਂ ਸ਼ਬਦ ਸਮਝੋਈ ਮਟਕੀ ਦੇ ਵਿੱਚ ਕੀ ਹੋਇਆ ਪਾਉਣਾ ਕੀ ਹੈ ਸ਼ਬਦ ਗੁਰ ਉਪਦੇਸ਼ ਇਹ ਮਨ ਦੇ ਵਿੱਚ ਪਾਉਣੀ ਹੈ ਗੁਰਬਾਣੀ ਤਾਂ ਮਨ ਨੇ ਸਮਝਣੀ ਹੈ ਸ਼ਬਦ ਗੁਰ ਉਪਦੇਸ਼ ਪਾਉਣਾ ਇਹਨੂੰ ਫਿਰ ਵਿਚਾਰ ਕਰਨਾ ਬੁੱਧੀ ਨੇ ਬੁੱਧੀ ਵਧਾਲੀ ਹੈ ਇਹਨੂੰ ਰੜਕਣਾ ਸਮਝਣਾ ਇੱਥੋਂ ਮੱਖਣ ਖਾਣਾ ਜਿੰਨਾ ਜਿੰਨਾ ਨਿਕਲਦਾ ਰਹੋ ਖਾਂਦੇ ਰਹੋ ਹਰ ਕਾ ਬਲੋਵਾ ਬਲੋਇਆ ਤੈਨ ਖਾਇਆ ਇਹ ਨੀ ਕੱਢ ਕੇ ਨੀ ਕਿਸੇ ਨੂੰ ਦੇਣਾ ਦੇਖੋ ਜਿਨ ਬਲੋਇਆ ਤੈਨ ਖਾਇਆ ਤਾਂ ਲਿਖਿਆ ਕਿ ਵਧਾਣੀ ਬਲਾਉਂਦੀਆਂ ਵਧਾਣੀ ਹੋ ਗਲਦੀ ਹੈ ਸਾਡੇ ਵਾਲੀ ਵਧਾਣੀ ਕੱਢ ਕੇ ਕਿਸੇ ਹੋਰ ਨੂੰ ਦਿੰਦੀ ਹੈ ਵਧਾਣੀ ਨੂੰ ਲੱਗਿਆ ਨੀ ਹੁੰਦਾ ਜੋ ਹੋਰ ਹੀ ਖਾਂਦੀ ਹੈ ਅਮਰ ਗਲੋਬਲ ਹਾਰ ਇਹ ਗੱਲਾਂ ਵਿਚਾਰ ਦੀਆਂ ਮੁਹਤਾਜ ਨੇ ਸਮਝਣ ਵਾਲੀਆਂ ਨੇ ਵਿਚਾਰ ਵਾਲੀਆਂ ਗੱਲਾਂ ਨੇ ਹਾਂਜੀ ਤਨ ਕਰ ਮਟਕੀ ਮਨ ਮਾਹੇ ਬਲੋਈ ਇਸ ਮਟਕੀ ਸ਼ਬਦ ਸੰਜੋਈ ਹਲਕਾ ਬਲੋਬਣਾ ਮਨ ਕਾ ਵਿਚਾਰਾ ਹੁਣ ਫਿਰ ਕਹਿਤਾ ਹੋਰ ਹਲਕਾ ਬਲੋਬਣਾ ਹੈ ਕੀ ਕਿਤੇ ਕਿਉਂਕਿ ਅਰਥਾਂ ਦੇ ਅਨਰਥ ਨਾ ਕਰ ਲਿਓ ਕਿਤੇ ਜੇ ਅਰਥਾਂ ਦੇ ਅਨਰਥ ਹੋ ਗਏ ਨਾ ਪਤਾ ਲਗਾਈ ਆ ਉਹ ਮਨ ਕਾ ਵਿਚਾਰ ਹੈ ਮਨ ਨੂੰ ਸਮਝਣ ਕੀ